मेरी अपनी जिंदगी बोलना घट है, मेरा काम बोलता पे, मेनू होर की चाहिए, क्योंकि मैं अपने मुंह बोल के की दस सकदा। ਐਡਾ ਚਟਾਕੇ ਪੈ ਰਹੇ ਤੈਨੂੰ ਸੱਚ ਚ ਲੱਗ ਨਹੀਂ ਰਿਹਾ ਤੈਨੂੰ ਅਜੇ ਵੀ ਲੱਗਿਆ ਭਾਈ ਮੈਂ ਐਕਚੁਅਲੀ ਗੱਲ ਛੱਡੋ ਮੈਂ ਅੱਖਾਂ 'ਚ ਅੱਖਾਂ ਨਹੀਂ ਰਲਾ ਪਾ ਰਹੀ ਸੀ ਯਾ ਵੀ ਮੈਨੂੰ ਲੱਗਿਆ ਕਿ ਨਹੀਂ ਮੈਂ ਲਾਇਕ ਨਹੀਂ ਹੈਗੀ ਕਿ ਮੈਂ ਗੱਲ ਕਰਾਂ ਹੁਣ ਮੈਂ ਤੋਂ तो जिंदगी जिंदाबाद फिल्म अज रिलीज़ होगी तो बाकी जो तुम ना फिल्म वेख के आओगे तो सच्ची कहोगे यार जिंदगी जिंदाबाद, क्योंकि फिल्म इन्ना कुछ सिखा के सानू भेजती है, बहुत कुछ सीखने मिलता है। और सच्ची मेरे हूँ भाई हूँ तक रोंगटे खड़े हैं मेरे दोनों का करैक्टर वेख के। भाई इस तो पहले ना मैं सच दसा मैं इदा से भाई नंजा भाई भी हो सकता पता नहीं करैक्टर कि नवाऊगा है ना, भी इसे नशे की गल की गई है भी बाई दो जोनरे है नहीं है ना, भी हो सकता भाई इन चीज़ा वेखिया भी ना हूँ भी पता नहीं कि करैक्टर नहीं होगा। भाई मैं ना मतलब शब्द है नहीं तरीवली मैं करैक्टर मेरे स्ट्रगल ने ना उस घाट घाट का पानी पिलाया जिथे पता ही नहीं है भी कभी जिंदगी ने सोचा भी नहीं। कहते भी दो पैरों से तुरंत के सफ़र तो लैके जहाजों के सफ़र के बहुत कुछ जिंदगी यह जे चीज़ा दिखाइया ने जिथे शायद कभी उम्मीद भी नहीं की भी चीज़ों के कोलों की लंघा या उन्होंने चीज़ों के परमात्मा वालों शुक्र है। और जे ये चीज़ सानू लग रही है भी हाँ भी उदे निंजा लिए चैलेंज होगा, और तुसीं फिल्म देखने तो पहले ये चीज़ कह रहे हो और मेरे लिए बहुत वड्डी गल है। और फिल्म देख के जे थोड़े शब्दों के कितने ना कितने कोई इदां दी गल आई है भी जिहदे विच तुसीं ये मैनू थोड़ी जी भी एप्रीशिएट कर रहे हो तो मेरे लिए बहुत वड्डा कॉम्प्लीमेंट आ। मैनू फर्क नहीं पैंदा भी मेरी फिल्म की बिजनेस कर रही है की कर रही है, जो मैं परफॉर्म किया तो 100% श्योर आ भी वह चंगा बिजनेस करेगी और मैं हमेशा इसे उत्ते ही बिलीव किया। और जो तो थोड़े को टीम इन्नी स्ट्रोंग हो फिर टरना करता फिर चक दे फटे जिते देखी आऊंगा। ट्रांसफॉर्मेशन की गई है ना तुम्हारे वालों से, वो की गई तुम्हारी लुक वेख के इदा शौक जहा लगे ना भी अरे बंद की कदा लुक आ, जो तो खुद को वेख्या या घर किसी ने वेखा तो थोड़ा कि फील सी घर तो मैं ही जाता सगा मेकअप फोटो मैंने ऐं से भी मेरा सारा ना उदो गर्मिया के दिन से सारी स्किन मेरी उदो गल गई सी एक्चुअली मतलब पेस्ट हों मेकअप तो जिनी बारी लाँदे सी वह उन्नी बारी जख्म करता सी ते मतलब 10-12 दिन मैं रेगुलर किया तो मेरे मतलब इन्ना ज़्यादा जख्म हो गया सी भी उदे ते मतलब जे तुसी कपड़ा भी पाउंदे सी तो मैं लगता सी मैं बर्न होया हुंदा जिवें अग लगी हुंदी है चमड़ी नूं। सो वह पेन तो सीगा ही, वह पेन मैनू अज वह हमेशा मैनू एक गल का बहुत मज़ा आता जो परफॉर्म करते हुए थानू कोई पेन हुंदा ना किसी चीज़ का तो थानू ऑडियंस दे पॉइंट ऑफ व्यू नाल बहुत चंगा मैसेज आता भी वो चीज़ कितना कितने साडे समझ आ रही है। तो मैं यही चीज़ साडी अखा च देखी जो आस मैनू मेरी अखा च सी भी देखने की भी मैं जो काम किया थानू पसंद आवे और थोड़े बोलर थोड़ी अखा के दिस रही है तो बस वैसे डन उस बाद काम थोड़ा जी नहीं बहुत कमाल है तुम्हें ना तुम्हारे करैक्टर एक मासूमियत भी सी ना मतलब जो तुम कहना चाहे बहुत कमाल के तरीके है ना। तो जो तुम मनदीप और असल मिले थे तो थोनू की लगे उन्होंने मिलने तो बाद टच वर्ड इदा दे जिदा का किरदार है। सो एंड आई एम जस्ट आई एम ग्लैड कि वो मैं सी एक चीज़ के आई होप कि जोड़ा भी देख रहा तो अपनी प्रोजैक्शन देख रहा ऑन स्क्रीन वो खुश हो उस परफॉर्मेंस नाल या उन्होंने लगे कि रियल टू लाइफ है। बट मेरे नाल ज़्यादा प्लीज लेट्स गिव क्रेडिट मैनू तो शर्मिंदा सौ लगे मैं शर्म आती पी अभी हर बार सारी वधिया वधिया कही जाते रहे चलो इन्ना सही आप पता है ना ये वन ऑफ द बेस्ट परफॉर्मेंसिज है पंजाबी सिनेमा ਵਿੱਚ ਸੋ ਫਾਰ ਨਾ ਆਪਾਂ ਸਿਰਫ ਇੱਦਾਂ ਨਹੀਂ ਕਹਿੰਗੇ ਨਿੰਜਾ ਦੀਆਂ ਪਰ ਨਿੰਜਾ ਜੀ ਦੇ ਮਤਲਬ ਕਰੀਅਰ ਦੀ ਬੈਸਟ ਪਰਫੋਰਮੈਂਸ ਹੈ ਇੱਦਾਂ ਦਾ ਮੁੱਦਾ ਡਰੱਗਸ ਐਂਡ ਉਹ ਫੈਮਿਲੀਜ਼ ਐਂਡ ਸਾਰਾ ਕੁਝ ਇੰਨਾ ਮਤਲਬ ਨਜ਼ਦੀਕ ਰਿਐਲਿਟੀ ਦੇ ਐਂਡ ਉਹਨੂੰ ਵਾਕਈ ਇੰਨਾ ਰੀਅਲ ਦਿਖਾਉਣਾ ਐਂਡ ਕਿਸੇ ਦੀ ਰੀਅਲ ਸਟੋਰੀ ਯੂ ਨੋ ਉਹਨੂੰ ਇਸ ਤਰ੍ਹਾਂ ਫਰਮਾਉਣੀ ਡੈਫੀਨੇਟਲੀ ਉਹ ਵੀ ਜਦੋਂ ਮਿੰਟੂ ਜੀ ਆਏ ਉੱਪਰ ਇੰਟਰਵਲ ਤੋਂ ਬਾਅਦ ਆਏ ਸੀਗੇ ਨਿੰਜਾ ਜੀ ਥੋੜ੍ਹੇ ਜਿਹੇ ਬਿਜ਼ੀ ਸੀਗੇ ਲੈਫਟ ਸਾਈਡ 'ਤੇ ਚਮਕਦੇ ਆ ਰਹੇ ਹੋਏ ਸੀ ਚਮਕਦੇ ਐਂਡ ਹੀ ਵਾਜ਼ ਸੋ ਹੈਪੀ ਐਂਡ ਆਈ ਵਾਜ਼ ਲਾਈਕ ਯਾ ਐਂਡ ਹਜੇ ਇੰਟਰਵਲ ਹੋਇਆ ਸੀ ਐਂਡ ਆਈ ਫੀਲ ਕਿ ਇੰਟਰਵਲ ਤੋਂ ਬਾਅਦ ਜੋ ਮੂਵੀ ਪਿਕਅਪ ਲੈਂਦੀ ਹੈ ਇਜ਼ ਈਵਨ ਮੈਨੂੰ ਪਹਿਲਾ ਹਾਫ ਵੀ ਬਹੁਤ ਵਧੀਆ ਲੱਗਿਆ ਬਟ ਸੈਕਿੰਡ ਹਾਫ ਨੇ ਤੁਹਾਨੂੰ ਝੰਝੋੜ ਦਿੱਤਾ ਯੂ ਨੋ ਆਈ ਵਾਜ਼ ਲਾਈਕ ਓਕੇ ਯੂ ਆਰ ਹੈਪੀ ਵਿਦ ਦਿਸ ਵੇਟ ਯੂ ਨੋ ਸੋ ਰੀਲੀ ਹੈਪੀ ਟੂ ਸੀ ਉਹਨਾਂ ਦੇ ਕੀ ਰਿਐਕਸ਼ਨ ਸੀਗੇ ਜਿਨ੍ਹਾਂ ਨੇ ਤਾਂ ਆਪ ਜਿਨ੍ਹਾਂ ਦੇ ਹੱਡ ਬੀਤੀਆਂ ਨੇ ਵਾਕਈ ਹੈ ਨਾ ਸੋ ਬੇਸਡ ਔਨ ਟਰੂ ਇਵੈਂਟਸ ਬਹੁਤ ਮੁਸ਼ਕਿਲ ਹੁੰਦਾ ਬੇਸਡ ਔਨ ਟਰੂ ਇਵੈਂਟਸ ਆਈ ਥਿੰਕ ਕਰਨਾ ਰਾਈਟ ਔਰ ਰਿਸਪੋਂਸਿਬਿਲਿਟੀ ਬਹੁਤ ਵੱਡੀ ਹੁੰਦੀ ਹੈ ਜੇ ਮੁੱਦਾ ਇੱਦਾਂ ਦਾ ਹੋਵੇ ਫਿਰ ਤਾਂ ਜ਼ਿਆਦਾ ਹੀ ਵੱਡੀ ਬਿਕਾਜ਼ ਇਸ ਚੀਜ਼ ਨੂੰ ਆਲਵੇਜ਼ ਹਾਈਲਾਈਟ ਬਹੁਤ ਕੀਤਾ ਜਾਂਦਾ ਹੈ ਯੂ ਨੋ ਜਿਹਨੇ ਕਹਿੰਦੇ ਨਿੰਜਾ ਬਾਈ ਬਹੁਤ ਘੱਟ ਬੋਲਦੇ ਸੀ ਤੁਹਾਨੂੰ ਲੱਗ ਗਿਆ ਪਤਾ ਵੀ ਸੱਚੀ ਵਾਕਈ ਕਰੈਕਟਰ ਸੀ ਇਸ ਲਈ ਘੱਟ ਬੋਲਦੇ ਸੀਗੇ
ਨਹੀਂ ਮੇਰੀ ਯਾਰ ਮੈਂ ਬੋਲਦਾ ਵਾਕਈ ਬਹੁਤ ਘੱਟ ਆ ਯਾਰ ਮੈਥੋਂ ਮਤਲਬ ਕਹਿ ਲਓ ਵੀ ਐਜ਼ ਐਨ ਰਿਸਪੈਕਟ ਮੈਂ ਕਦੀ ਵੀ ਨਹੀਂ ਸੰਗ ਤਾਂ ਹੈ ਹੀ ਆ ਪਰ ਇੱਕ ਚੀਜ਼ ਮੈਨੂੰ ਇਹ ਹੁੰਦਾ ਵਾ ਵੀ ਮੇਰੇ ਕਰਕੇ ਕੋਈ ਅਨਕੰਫਰਟੇਬਲ ਨਹੀਂ ਹੋਣਾ ਚਾਹੀਦਾ ਸੋ ਆਪਣੇ ਬੋਲਾਂ ਨੂੰ ਔਰ ਆਪਣੀ ਇਸ ਤਰੀਕੇ ਨਾਲ ਆਪਣੇ ਕੋਲ ਸੰਭਾਲ ਕੇ ਰੱਖੋ ਵੀ ਦੂਜਾ ਬੰਦਾ ਇਹ ਪ੍ਰਾਊਡ ਫੀਲ ਕਰੇ ਵੀ ਹਾਂ ਮੈਂ ਬਹੁਤ ਚੰਗੇ ਆਰਟਿਸਟ ਨਾਲ ਕੰਮ ਕਰ ਰਿਹਾ ਇੰਪੋਰਟੈਂਟ ਵੀ ਹੈ ਬਿਕੋਜ਼ ਤੁਸੀਂ ਨਾ ਇਫ ਯੂ ਆਈ ਆਲਸੋ ਫੀਲ ਦ ਸੇਮ ਥਿੰਗ ਕਿ ਤੁਸੀਂ ਸ਼ੂਟ ਕਰ ਰਹੇ ਹੁੰਦੇ ਹੋ ਐਂਡ ਇਫ ਦੇਰ ਇਜ਼ ਟੂ ਮੱਚ ਫਰੈਂਡਲੀਨੈਸ ਇਨ ਟਾਕਿੰਗ ਔਰ ਤੁਸੀਂ ਕੈਰੈਕਟਰ 'ਚੋਂ ਨਿਕਲ ਜਾਂਦੇ ਹੋ ਫਿਰ ਉਹ ਕੁਇਕਲੀ ਸਵਿਚ ਔਨ ਕਰਨਾ ਕਦੇ ਕਦੇ ਮੁਸ਼ਕਿਲ ਹੋ ਜਾਂਦਾ ਹੈ ਸੋ ਮੈਨੂੰ ਵੀ ਇਹੀ ਜੀ ਜੀ ਸੋ ਮੈਨੂੰ ਵੀ ਵਧੀਆ ਲੱਗਦਾ ਜਸਟ ਟੂ ਕੀਪ ਕੁਆਇਟ ਮੈਨੂੰ ਯਾਦ ਹੈ ਇੱਕ ਵਾਰੀ ਮੈਂ ਸ਼ੂਟ ਕਰ ਰਹੀ ਸੀ ਐਂਡ ਮੈਂ ਥੋੜ੍ਹਾ ਜਿਹਾ ਡਿਫੀਕਲਟ ਸੀਨ ਸੀਗੇ ਇਮੋਸ਼ਨਲ ਸੀਨ ਸੀਗੇ ਸੋ ਮੈਂ ਚੁੱਪ ਮੈਂ ਸੋਚਿਆ ਕਿ ਬਸ ਚੁੱਪ ਰਹੋ ਯੂ ਨੋ ਲੈਟ ਮੀ ਜਸਟ ਫਿਗਰ ਦਿਸ ਆਊਟ ਦੋ ਦਿਨ ਬਾਅਦ ਮੈਨੂੰ ਰੂਮਰਸ ਸੁਣਾਈ ਦਿੱਤੇ ਕਿ ਉਹਦੇ ਐਕਟਰ ਨੀਚ ਤਾਂ ਐਟੀਟਿਊਡ ਹੀ ਬਹੁਤ ਹੈ ਯੂ ਨੋ ਵਿੱਚੇ ਡਰਾਈਟਰ ਵਿੱਚੇ ਡਾਇਰੈਕਟਰ ਸਾਰੇ ਜਾਣੇ ਫਿਰ ਮੈਂ ਕਿਹਾ ਦੇਖੋ ਦੇਵੀ ਔਰ ਸੱਜਣੋ ਮੈਂ ਕਰਨਾ ਆਪਣੇ ਹੈ ਨਾ ਮੈਂ ਕਰਨਾ ਪਰਫੋਰਮ ਆਈ ਐਮ ਇਨ ਫਰੰਟ ਆਫ ਦ ਕੈਮਰਾ ਯੂ ਬਿਹਾਈਂਡ ਦ ਕੈਮਰਾ ਮੈਂ ਮਾੜੀ ਜਿਹੀ 19 ਨਾ ਗਲਤ ਪਰਫੋਰਮੈਂਸ ਦੇ ਦਿੱਤੀ ਤੁਸੀਂ ਮੇਰਾ ਹੀ ਆ ਕੇ ਗੱਲ ਫੜਨਾ ਸੋ ਫੋਰਗਿਵ ਮੀ ਇਫ ਯੂ ਥਿੰਕ ਕਿ ਯੂ ਨੋ ਆਈ ਐਮ ਬੀਂਗ ਮੈਨੂੰ ਐਟੀਟਿਊਡ ਪ੍ਰੋਬਲਮ ਹੈ ਬਟ ਐਕਚੁਅਲੀ ਮੈਂ ਕੰਮ ਕਰਨਾ ਚਾਹ ਰਹੀ ਹਾਂ ਬੜੀ ਵੱਡੀ ਪ੍ਰੋਬਲਮ ਹੋ ਗਈ ਇਹ ਬੜੀ ਵੱਡੀ ਪ੍ਰੋਬਲਮ ਆ ਅਸੀਂ ਜਦੋਂ ਮੈਂ ਸੈੱਟ 'ਤੇ ਜਾਂਦਾ ਤਾਂ ਮੈਨੂੰ ਇਹ ਹੁੰਦਾ ਵੀ ਮੈਂ ਜਿੰਨਾ ਸ਼ਾਂਤ ਰਹਿ ਸਕਦਾ ਜਿੰਨਾ ਚੁੱਪ ਰਹਿ ਸਕਦਾ ਕਿਉਂਕਿ ਬੈਕ ਆਫ ਦਾ ਮਾਇੰਡ ਤੁਹਾਨੂੰ ਇਹ ਹੁੰਦਾ ਵਾ ਵੀ ਰਾਤ ਨੂੰ ਸਾਨੂੰ ਇਹ ਗੱਲ ਕਹਿ ਕੇ ਭੇਜੀ ਗਈ ਸੀ ਤੁਸੀਂ ਅੱਜ ਉਹ ਸੀਨ ਕਰਨਾ ਪਰ ਕਈ ਵਾਰ ਪ੍ਰੋਡਿਊਸਰਸ ਦਾ ਵੀ ਇਹ ਹੁੰਦਾ ਵਾ ਵੀ ਸਾਡੇ ਨਾਲ ਹੱਥ ਨਹੀਂ ਮਿਲਾਇਆ ਸਾਡੇ ਨਾਲ ਬੋਲੀ ਨਹੀਂ ਮੈਂ ਤਾਂ ਤੁਸੀਂ ਮੈਨੂੰ ਸਾਈਨ ਕੀਤਾ ਮੈਂ ਤੁਹਾਡੇ ਨਾਲ ਹੀ ਬੈਠਾ ਮੈਨੂੰ ਇਹ ਕਿ ਵੀ ਆਪਾਂ ਚਾਹ ਇਕੱਠੇ ਬਹਿ ਕੇ ਪੀ ਲੈਂਦੇ ਕੰਮ ਫੇਰ ਕਰ ਲਾਂਗੇ ਜਦ ਕੰਮ ਬੋਲਦਾ ਅੱਜ ਬੋਲਣਾ ਜੇ ਮੈਂ ਉੱਥੇ ਮੇਰੀ ਆਪਣੀ ਜ਼ਿੰਦਗੀ ਦੇ ਵਿੱਚ ਬੋਲਣਾ ਘੱਟ ਹੈ ਤਾਂ ਮੇਰਾ ਕੰਮ ਬੋਲਦਾ ਪਿਆ ਮੈਨੂੰ ਹੋਰ ਕੀ ਚਾਹੀਦਾ ਕਿਉਂਕਿ ਮੈਂ ਆਪਣੇ ਮੂੰਹੋਂ ਬੋਲ ਕੇ ਕੀ ਦੱਸ ਸਕਦਾ ਉਹ ਜਿਹਨੂੰ ਮੂੰਹੋਂ ਬੋਲ ਕੇ ਕਿਹਾ ਜਾਂਦਾ ਉਹਨੂੰ ਪਕਾਈ ਕਹਿੰਦੇ ਨੇ ਤੁਸੀਂ ਹਮੇਸ਼ਾ ਜਦੋਂ ਸਟੇਜ 'ਤੇ ਪਰਫੋਰਮ ਕਰਨਾ ਉਹ ਵੀ ਬੜਾ ਖੁੱਭ ਕੇ ਕਰਦੇ ਹੋ ਉਹ ਜੇ ਕੋਈ ਤੁਹਾਨੂੰ ਗਲਤੀ ਲੱਗਦੀ ਤਾਂ ਉੱਥੇ ਸਟੇਜ 'ਤੇ ਹੀ ਕਹਿਣਾ ਚਾਹੇ ਆਪਣੇ ਮਜੀਸ਼ੀਅਨ ਦੀ ਗਲਤੀ ਹੋਵੇ ਜਿਹਦੀ ਹੋਵੇ ਇਹ ਹੁੰਦਾ ਵੀ ਬੰਦਾ ਦਿਲੋਂ ਕੋਈ ਚੀਜ਼ ਪਰਫੋਰਮ ਕਰ ਰਿਹਾ ਨਹੀਂ ਜੇ ਦੇਖੋ ਜਿਹੋ ਜਿਹਾ ਔਰਾ ਤੁਸੀਂ ਕ੍ਰੀਏਟ ਕਰਨਾ ਚਾਹੁੰਦੇ ਹੋ ਔਰ ਉਹਦੇ ਵਿੱਚ ਟੀਮ ਦਾ ਹੀ ਤਾਂ ਫਰਕ ਹੈ ਸਾਰਾ ਜੇ ਟੀਮ ਨੂੰ ਤੁਸੀਂ ਨਹੀਂ ਨਾ ਟੀਮ ਹੀ ਤੁਹਾਡਾ ਸਾਥ ਨਹੀਂ ਦਊਗੀ ਤਾਂ ਫਿਰ ਕੌਣ ਦਊਗਾ ਔਰ ਜੇ ਕਈ ਵਾਰ ਚੀਜ਼ਾਂ ਹੋ ਜਾਂਦੀਆਂ ਨੇ ਲਾਈਫ ਸਟੇਜ 'ਤੇ ਬਹੁਤ ਕੁਛ ਚੀਜ਼ਾਂ ਹੁੰਦੀਆਂ ਨੇ ਕਈ ਵਾਰ ਦਿਨ ਨਹੀਂ ਹੁੰਦਾ ਕਈ ਵਾਰ ਉਹੋ ਜਿਹੀ ਫੀਲ ਨਹੀਂ ਆਉਂਦੀ ਉਹੋ ਜਿਹੀ ਵਾਈਬ ਨਹੀਂ ਆਉਂਦੀ ਪਰ ਹੋ ਜਾਂਦਾ ਸੌਖਾ ਠੀਕ ਆ ਜਿਹਨੂੰ ਇੱਕ ਵਾਰੀ ਕਿਤੋਂ ਸਮਝ ਜਾਂਦਾ ਵੀ ਆਹ ਭਾਲਦਾ ਉਹ ਮਿਲ ਜਾਂਦਾ ਕਰੈਕਟਰ ਸੀ ਬਾਈ ਨਾਲ ਉਹ ਥੱਪੜ ਮਾਰਨ ਵਾਲਾ ਮੈਨੂੰ ਲੱਗਦਾ ਕਿ ਸੱਚ 'ਚ ਵੱਜਿਆ ਹੋਣਾ ਸ਼ਾਇਦ ਇੱਦਾਂ ਹੋਇਆ ਹੋਣਾ ਐਡਾ ਚਟਾਕੇ ਪੈ ਰਹੇ ਤੈਨੂੰ ਸੱਚ 'ਚ ਲੱਗ ਨਹੀਂ ਰਿਹਾ ਤੈਨੂੰ ਅਜੇ ਵੀ ਲੱਗਿਆ ਬਾਕੀ ਇੱਦਾਂ ਫਿਰ ਕਈ ਵਾਰੀ ਇੱਦਾਂ ਹੁੰਦਾ ਵੀ ਯਾਰ ਮੈਂ ਕਿੱਦਾਂ ਮਾਰਾਂ ਜੇ ਹਨਾ ਜੇ ਕਿਤੇ ਵੱਜੇ ਵੀ ਮੈਂ ਤਾਂ ਕਿਹਾ ਜੀ ਖੁੱਲ ਕੇ ਛੱਡੋ ਕੋਈ ਚੱਕਰ ਨਹੀਂ ਸੀਨ ਵਧੀਆ ਹੋਣਾ ਚਾਹੀਦਾ ਮਤਲਬ ਪਹਿਲੇ ਦਿਨ ਜਦੋਂ ਅਫਸੋਸ ਹੈ ਅੱਜ ਤੱਕ ਬਿਕੋਜ਼ ਇਹਨਾਂ ਦਾ ਬੜਾਪਨ ਹੈ ਕਿ ਇਹਨਾਂ ਨੇ ਅਲਾਓ ਕੀਤਾ ਕਿਉਂਕਿ ਮੇਰਾ ਹੱਥ ਦੁੱਖ ਰਿਹਾ ਸੀ ਅਗਲੇ ਦਿਨ ਤੱਕ ਐਂਡ ਆਈ ਵਾਸ ਲਾਈਕ ਐਕਚੁਅਲੀ ਉਹ ਸੀਨ ਇਦਾਂ ਦਾ ਹੋ ਗਿਆ ਆਈ ਡੋਨਟ ਨੋ ਐਂਡ ਯੂ ਨੋ ਵਟ ਇਟਸ ਨਥਿੰਗ ਕਦੇ ਆਪਾਂ ਹੱਸ ਲਈਦਾ ਉਹਨੂੰ ਉਹਦੇ ਬਾਰੇ ਗੱਲ ਕਰਕੇ ਕਦੇ ਆਪਾਂ ਬੈਡ ਫੀਲ ਕਰ ਲਈਦਾ ਕਦੇ ਆਮ ਲਾਈਕ ਯੂ ਨੋ ਕ੍ਰਿੰਜ ਫੀਲ ਨਹੀਂ ਹੁੰਦੀ ਜਦੋਂ ਤੁਸੀਂ ਜਿੱਦਾਂ ਯੂ ਜਸਟ ਫੀਲ ਲਾਈਕ ਆਹ ਗੋਡ ਹੈ ਨਾ ਬਟ ਇਹ ਨਹੀਂ ਹੋਣਾ ਹਾਂਜੀ ਇਹ ਨਹੀਂ ਓਨੈਸਟਲੀ ਲਾਈਕ ਉਹ ਸੀਨ ਤੋਂ ਬਾਅਦ ਦੋ ਤਿੰਨ ਦਿਨ ਤਾਂ ਮੈਂ ਖੁਦ ਹੀ ਨਹੀਂ ਗੱਲ ਕਰ ਪਾਈ ਮੈਂ ਐਕਚੁਅਲੀ ਗੱਲ ਛੱਡੋ ਮੈਂ ਅੱਖਾਂ 'ਚ ਅੱਖਾਂ ਨਹੀਂ ਰਲਾ ਪਾ ਰਹੀ ਸੀ ਯਾ ਵੀ ਮੈਨੂੰ ਲੱਗਿਆ ਕਿ ਨਹੀਂ ਮੈਂ ਲਾਇਕ ਨਹੀਂ ਹੈਗੀ ਕਿ ਮੈਂ ਗੱਲ ਕਰਾਂ ਹੁਣ ਮੈਂ ਤੋਂ ਆਈ ਡਿਡ ਫੀਲ ਇਟ ਆਈ ਮੀਨ ਅੱਜ ਤੱਕ ਅੱਜ ਮੈਂ ਥੋੜ੍ਹੀ ਓਕੇ ਫੀਲ ਕਰ ਰਹੀ ਹਾਂ ਫਿਲਮ ਦੇਖ ਕੇ ਐਂਡ ਆਲਸੋ ਬਿਕੋਜ਼ ਨਿੰਜਾ ਜੀ ਇਜ਼ ਬੀਨ ਲਾਈਕ ਇਟਸ ਓਕੇ ਉਹ ਇਦਾਂ ਹੀ ਹੋਣਾ ਸੀ ਨਹੀਂ ਤਾਂ ਸਾਨੂੰ ਤਾਲੀਆਂ ਵੱਜੀਆਂ ਉਸ ਸੀਨ 'ਤੇ ਹੈ ਨਾ ਸੋ ਆਈ ਵਾਸ ਲਾਈਕ ਓਕੇ ਸ਼ੁਕਰ ਹੈ ਬਟ ਯਾ ਬਟ ਇਟਸ ਨੋਟ ਸਮਥਿੰਗ ਆਈ ਥਿੰਕ ਅਗੈਨ ਇੱਦਾਂ ਦੀ ਸਿਚੁਏਸ਼ਨ ਵਿੱਚ ਠੀਕ ਹੈ ਫੈਮਿਲੀ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਆ ਬਟ ਤੁਸੀਂ ਮਾੜੇ ਨਾਲ ਮਾੜਾ ਨਹੀਂ ਬਣਨਾ ਬਿਕੋਜ਼ ਵਾਇਲੈਂਸ ਇਜ਼ ਮਾੜਾ ਯੂ ਨੋ ਐਂਡ ਉਹ ਮੈਂ ਰੈਕਮੈਂਡ ਨਹੀਂ ਕਰਾਂਗੀ ਬਟ ਠੀਕ ਹੈ ਕੈਰੈਕਟਰ ਬੇਬਸ ਸੀ ਐਂਡ ਇੱਦਾਂ ਹੋ ਜਾਂਦਾ ਬਟ ਹੋਣਾ ਨਹੀਂ ਚਾਹੀਦਾ ਇਸ ਤੋਂ ਬਾਅਦ ਤਾਂ ਸੱਚੀ ਚਿੜਚਿੜਾ ਮਤਲਬ ਬੰਦੇ ਨੂੰ ਮਤਲਬ ਕਰਨਾ ਵੀ ਕਰ ਉਹ ਨਿਕਲ ਕਿੰਨਾ ਤੱਕ ਕਿਉਂਕਿ ਆਪਣੇ ਆਪ ਨੂੰ ਮੈਂ ਖਰਾਬ ਕਰਨ ਗਿਆ ਸੀ ਆਪਣੇ ਰਿਲੇਸ਼ਨ ਨੂੰ ਖਰਾਬ ਕਰਨ ਗਿਆ ਸੀ ਔਰ ਜੋ ਮੈਨੂੰ ਮੰਮੀ ਨੂੰ ਸੌਰੀ ਕੋਕੋ ਐਂਡ ਦੈਨ ਲਾਈਕ ਉਹ ਕੈਰੈਕਟਰ ਨਾ ਕਰਦਾ ਤਾਂ ਸ਼ਾਇਦ ਲੱਗਦਾ ਕਿ ਇਹ ਤਾਂ ਬਹੁਤ ਲਾਈਟਲੀ ਲੈ ਗਈ ਹੈ ਉਪਰੋਂ ਮੇਰੇ ਡੈਡ ਨੂੰ ਚੌਧਰੀ ਐਂਡ ਆਲ ਦੈਟ ਕਾਈਂਡ ਆਫ ਸਟਫ ਯੂ ਨੋ ਸੋ ਹੱਸੀ ਕੇ ਤੁਸੀਂ ਡਾਇਲੌਗ ਬੋਲਨੇ ਸੀ ਕਿ ਇੱਕ ਬੋਡੀ ਵੀ ਤੁਹਾਡੀ ਉਦਾਂ ਦੀ ਹੋਣੀ ਚਾਹੀਦੀ ਸੀ ਕਿ ਦੂਜੇ ਬੰਦੇ ਨੂੰ ਪਤਾ ਲੱਗੇ ਵੀ ਬੰਦਾ ਜਾਣ ਕੇ ਇਦਾਂ ਕਰੇ ਆਹੋ ਕਿਉਂਕਿ ਮੈਂ ਪਿੱਛੇ ਜਿਹੜਾ ਇੱਕ ਥਰੈਡ ਛੱਡ ਕੇ ਗਿਆ ਸੀਗਾ ਵੀ ਮੈਨੂੰ ਉਹ ਨਸ਼ਾ ਦੱਸ ਜਿਹੜਾ ਬੰਦੇ ਨੂੰ ਪਾਗਲ ਕਰ ਦਿੰਦਾ ਤੇ ਉਹ ਜੇ ਜਿਹੜੀ ਲਾਈਨ ਮੈਂ ਆਪਣੇ ਮੂੰਹ ਪਿੱਛੇ ਬੋਲ ਕੇ ਗਿਆ ਜੋ ਚੀਜ਼ ਸਕਰੀਨ ਦੇ ਉੱਤੇ ਨਾ ਆਉਂਦੀ ਤਾਂ ਬੈਲੈਂਸ ਨਹੀਂ ਸੀ ਜਦੋਂ ਫਿਰ ਉਹ ਨਿਕਲੇ ਅੰਦਰ ਕਰਾਇੰਗ ਲਾਫਿੰਗ ਉਦੋਂ ਗਾਣਾ ਉਹ ਜਿਹਾ ਬਣ ਗਿਆ ਜੋ ਤੇਰੀ ਹੋਈ ਨਾ ਹੁੰਦੀ ਬਹੁਤ ਬਹੁਤ ਪਸੰਦ ਕਰ ਰਹੇ ਨੇ ਸਾਰੇ ਔਰ ਕੈਮਿਸਟਰੀ ਦੇ ਉੱਤੇ ਸਪੋਰਟ ਹੋ ਰਿਹਾ ਹੈ ਬਹੁਤ ਵੱਡੀ ਗੱਲ ਹਰ ਫਿਲਮ ਦੀ ਕੋਈ ਇੱਕ ਚੀਜ਼ ਹੁੰਦੀ ਹੈ ਜਿਹਦੀ ਅਸੀਂ ਤਾਰੀਫ ਕਰਦੇ ਨਾ ਉਹ ਚੀਜ਼ ਚੰਗੀ ਲੱਗੀ ਪਰ ਇਹ ਫਿਲਮ ਤੋਂ ਵੇਖ ਕੇ ਤਾਂ ਇੱਦਾਂ ਲੱਗਦਾ ਕਿਹੜੀ ਕਿਹੜੀ ਗੱਲ ਦੀ ਤਾਰੀਫ ਕਰਦੀ ਹੈ ਹਰ ਗੱਲ 'ਤੇ ਇੱਦਾਂ ਲੱਗਦਾ ਵੀ ਯਾਰ
ਕਿਆ ਬਾਤ ਨਿਕਲਦੀ ਹਰ ਗੱਲ ਤੇ ਬੋਲਦੇ ਹੋ ਤੁਸੀਂ ਐਜ਼ ਐਨ ਆਡੀਅנס ਆਈ ਮੈਂ ਤੁਹਾਨੂੰ ਕਹਾ ਕੀ ਕਹਿਣਾ ਮੈਂ ਨਾ ਜੇ ਤੁਸੀਂ ਜ਼ਿੰਦਗੀ ਜਿੰਦਾਬਾਦ ਨਹੀਂ ਦੇਖੀ ਤਾਂ ਮਤਲਬ ਤੁਸੀਂ ਸਿਨੇਮਾ ਨਹੀਂ ਵੇਖਿਆ ਬਸ ਮੈਨੂੰ ਮੁੱਕਦੀ ਗੱਲ ਮੈਨੂੰ ਇਹ ਲੱਗੀ ਤੁਹਾਨੂੰ ਲੱਗਦਾ ਮੈਂ ਲਾਸਟ ਸਵਾਲ ਹੈ ਮੈਂ ਟਾਈਮ ਜ਼ਿਆਦਾ ਨਹੀਂ ਲਊਂਗਾ ਤੁਹਾਨੂੰ ਲੱਗਦਾ ਕਿ ਸਿਨੇਮੇ 'ਚ ਬਹੁਤ ਖੁੱਲ੍ਹ ਕੇ ਗੱਲ ਕੀਤੀ ਗਈ ਹੈ ਇੱਦਾਂ ਦੀਆਂ ਫਿਲਮਾਂ ਨਹੀਂ ਮੋਸਟਲੀ ਇੱਦਾਂ ਦੀ ਖੁੱਲ੍ਹ ਕੇ ਗੱਲ ਕਿਸੇ ਫਿਲਮ 'ਚ ਨਹੀਂ ਮੈਂ ਵੇਖੀ ਵੀਰੇ ਬਹੁਤ ਓਨੈਸਟੀ ਨਾਲ ਪਰਫਾਰਮ ਹੋਇਆ ਮਤਲਬ ਇਸ ਮੁੱਦੇ 'ਤੇ ਕਿਹਨੂੰ ਕੀ ਫਰਕ ਪੈ ਰਿਹਾ ਜਾਂ ਕਿੱਦਾਂ ਕਿ ਸਿਰਫ ਉਹਨੂੰ ਛੱਡ ਕੇ ਅਸੀਂ ਸਿਰਫ ਇਹ ਦੇਖਿਆ ਵੀ ਜੋ ਸਟੋਰੀ ਦੀ ਡਿਮਾਂਡ ਆ ਔਰ ਜੋ ਤੁਸੀਂ ਨੇੜੇ ਕਰ ਸਕਦੇ ਹੋ ਜਿੰਨਾ ਕਰੈਕਟਰ ਦੇ ਨੇੜੇ ਲੱਗ ਸਕਦੇ ਹੋ ਕਿਉਂਕਿ ਕਈ ਵਾਰ ਬਾਇਓਪਿਕਸ ਇਹੋ ਜਿਹੀਆਂ ਹੁੰਦੀਆਂ ਨੇ ਉਹ ਜ਼ਿੰਦਗੀ ਦੇ ਵਿੱਚੋਂ ਚਲੇ ਜਾ ਚੁੱਕੇ ਹੁੰਦੇ ਨੇ ਕਈ ਵਾਰ ਉਹ ਚੀਜ਼ ਜਦੋਂ ਬੰਦਾ ਸਾਹਮਣੇ ਤੁਹਾਡੇ ਸਰਵਾਈਵ ਕਰ ਰਿਹਾ ਔਰ ਉਹ ਚੀਜ਼ ਦਾ ਇੱਕ ਜਿਹੜਾ ਪ੍ਰੈਸ਼ਰ ਆ ਉਹ ਤੁਹਾਡੇ 'ਤੇ ਹੁੰਦਾ ਹੀ ਆ ਕਿਉਂਕਿ ਜੇ ਉਹ ਉਹਨਾਂ ਨੂੰ ਨਹੀਂ ਉਹਨਾਂ ਦੀ ਅੱਖਾਂ 'ਚ ਚਮਕ ਦੇਖੂਗੀ ਇਟ ਮੀਨਸ ਅਸੀਂ ਉਹ ਚੀਜ਼ ਨਹੀਂ ਪਰਫੋਰਮ ਕੀਤੀ ਔਰ ਜੇ ਜਿਵੇਂ ਮਿੰਟੂ ਬਾਈ ਦੇ ਜਿਹੜੇ ਵਾਈਫ ਨੇ ਜੇ ਉਹ ਮੈਂਡੀ ਉਹਨਾਂ ਨੂੰ ਕਹਿ ਰਹੇ ਨੇ ਔਰ ਬਾਈ ਮੈਨੂੰ ਦੱਸ ਰਿਹਾ ਵੀ ਹਾਂ ਬਹੁਤ ਅੱਛਾ ਜਾ ਰਿਹਾ ਅਤੇ ਫਿਰ ਉਹ ਇਟ ਮੀਨਸ ਬਈ ਅਸੀਂ ਉਹਨਾਂ ਲਈ ਤਾਂ ਜੋ ਅਸੀਂ ਕਰਨਾ ਚਾਹੁੰਦੇ ਸੀਗੇ ਜਾਂ ਜੋ ਸੋਚ ਸਾਡੇ ਪ੍ਰੋਡਿਊਸਰਸ ਦੀ ਸੀਗੀ ਉਹ ਅਸੀਂ ਖਰੀ ਉਤਰੇ ਹਾਂ ਅਸੀਂ ਬਸ ਇਹੀ ਕਹਿ ਸਕਦੇ ਹਾਂ ਜਿੱਦਾਂ ਦੇਵ ਬਾਈ ਕਹਿੰਦੇ ਸੀਗੇ ਕਹਿੰਦੇ ਵੀ ਜਦੋਂ ਤੁਹਾਨੂੰ ਕਰੈਕਟਰ ਕੀਤਾ ਸੀਗਾ ਡਾਕੂ ਦੇ ਮੁੰਡੇ 'ਚ ਕਹਿੰਦੇ ਲੋਕ ਕਹਿੰਦੇ ਵੀ ਸੱਚੀ ਨਸ਼ੇੜੀ ਆ ਦੇਵ ਕਰੋੜ ਮੈਨੂੰ ਲੱਗਦਾ ਤੁਹਾਨੂੰ ਵੀ ਇੱਦਾਂ ਲੋਕ ਕਹਿੰਦੇ ਵੀ ਪਤਾ ਨਹੀਂ ਨਿੰਜੇ ਹੋਰਾਂ ਨੇ ਸੱਚੀ ਇੱਦਾਂ ਦਾ ਚੀਜ਼ ਵੇਖੀ ਹੈ ਮੈਂ ਹੀ ਸੀ ਸੈੱਟ ਤੇ ਬਾਅਦ ਪਤਾ ਲੱਗਿਆ ਲਾ ਨੋ ਹੀ ਇਜ਼ ਗੁੱਡ ਨੋ ਮੈਥਡ ਐਕਟਿੰਗ ਨਹੀਂ ਚੱਲ ਰਹੀ ਕੋਈ ਨਸ਼ਾ ਕੀਤਾ ਹੋਣਾ ਹੈ ਨਾ ਜਾਂ ਇਦਾਂ ਪਤਾ ਕਿ ਨਹੀਂ ਨਹੀਂ ਯਾਰ ਇਹ ਚੀਜ਼ ਆਪੇ ਹੀ ਹੋ ਜਾਂਦੀਆਂ ਜਦੋਂ ਤੁਸੀਂ ਕਿਸੇ ਕਿਰਦਾਰ ਨੂੰ ਕਰਨਾ ਉਦੋਂ ਤੁਹਾਡੇ ਕੋਲ ਆਪੇ ਹੀ ਉਹੋ ਜਿਹੇ ਰਾਹ ਬਣ ਜਾਂਦੇ ਨੇ ਉਹੋ ਜਿਹੀਆਂ ਚੀਜ਼ਾਂ ਤੁਹਾਨੂੰ ਰਿਫਲੈਕਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਟੀਵੀ ਵਾਲਾ ਸੀਨ ਹੈ ਨਾ ਲਾਈਕ ਮਾੜਾ ਮੋਟਾ ਵੈਲਿਊ ਹੈਗੀ ਹੈ ਮੇਰੇ ਮਾਇੰਡ ਦੇ ਵਿੱਚ ਅਤੇ ਉਹਨੂੰ ਕਰਦੇ ਹੋਏ ਚੀਜ਼ਾਂ ਸੌਖੀਆਂ ਹੋ ਜਾਂਦੀਆਂ ਨੇ ਕਿਉਂਕਿ ਇੱਕ ਵਾਰੀ ਮੈਂ ਜਿੰਨੇ ਕੁ ਵੀ ਅਡਿਕਟਡ ਬੰਦਿਆਂ ਨੂੰ ਮਿਲਿਆ ਕਦੀ ਲਾਊਡ ਨਹੀਂ ਹੁੰਦੇ ਉਹ ਡਾਊਨ ਹੁੰਦੇ ਨੇ ਉਹ ਬਹੁਤ ਡਾਊਨ ਹੁੰਦੇ ਨੇ ਬਹੁਤ ਲੋ ਗੱਲ ਕਰਦੇ ਹੁੰਦੇ ਨੇ ਸੋ ਠੀਕ ਸੀ ਪਰ ਪਰਮਾਤਮਾ ਖੁਸ਼ ਰੱਖੇ ਵੀ ਪਰਮਾਤਮਾ ਇਸ ਗੱਲ ਦੇ ਵਿੱਚ ਮੇਰੀ ਬਸ ਇਹੀ ਅਰਦਾਸ ਹੈ ਵੀ ਜੋ ਅਸੀਂ ਸਿਨੇਮਾ ਲਈ ਕੀਤਾ ਉਹ ਸਿਰਫ ਇਹ ਹੈ ਵੀ ਅਸੀਂ ਇੱਕ ਰੀਅਲ ਜੋ ਆਰਟਿਸਟ ਕਰ ਸਕਦਾ ਕਿਉਂਕਿ ਸਾਨੂੰ ਪੰਜਾਬ ਦੇ ਵਿੱਚ ਮੀਡੀਆ ਵੀ ਕਈ ਵਾਰੇ ਸਵਾਲ ਪੁੱਛਦੀ ਹੈ ਵੀ ਤੁਸੀਂ ਸਿਰਫ ਕਾਮੇਡੀ ਸਬਜੈਕਟ ਕਰ ਰਹੇ ਹੋ ਤੁਸੀਂ ਆਹ ਕਰ ਰਹੇ ਹੋ ਅੱਜ ਇਹ ਚੀਜ਼ ਤੁਹਾਡੇ ਲਈ ਲੈ ਕੇ ਆਏ ਅਸੀਂ ਇਹ ਦੇਖਣਾ ਚਾਹਵਾਂਗੇ ਤੁਸੀਂ ਕਿੰਨਾ ਸਪੋਰਟ ਕਰਦੇ ਹੋ ਕਿਉਂਕਿ ਕੰਟੈਂਟ ਕਿੱਦਾਂ ਦਾ ਵਾ ਤੁਸੀਂ ਖੁਦ ਦੇਖਿਆ ਉਹਦੇ ਵਿੱਚ ਅਸੀਂ ਕੀਤਾ ਕੀ ਆ ਉਹ ਤੁਸੀਂ ਦੇਖ ਚੁੱਕੇ ਹੋ ਔਰ ਇਹੀ ਚੀਜ਼ ਹੈ ਬਸ ਵੀ ਆਓ ਫਿਲਮ ਨੂੰ ਦੇਖੋ ਔਰ ਆਪਣੇ ਵੈਲਿਊਏਬਲ ਕਮੈਂਟਸ ਜ਼ਰੂਰ ਦਿਓ ਵੀ ਔਰ ਜੇ ਚਾਹੇ ਉਹਦੇ ਵਿੱਚ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਤਾਂ ਅੱਗੇ ਤੋਂ ਆਪਾਂ ਸੈੱਟ ਕਰਦੇ ਹਾਂ ਨੋ ਪ੍ਰੋਬਲਮ ਕੰਪਲੀਟ ਫਿਲਮ ਲੱਗੀ ਮੈਨੂੰ ਜੇ ਤੁਸੀਂ ਬੋਲਣਾ ਸੁਣਦਾ ਜਾਂਦੇ ਜਾਂਦਾ ਦੋ ਸ਼ਬਦ ਉਹਦੇ ਹੋ ਜਾਣ ਜੇ ਮੈਂ ਤੇਰੀ ਹੋਈ ਨਾ ਹੁੰਦੀ ਜੇ ਤੁਸੀਂ ਠੀਕ ਸਮਝੋ ਜੇ ਮੈਂ ਤੇਰੀ ਹੋਈ ਨਾ ਹੁੰਦੀ ਤੇਰੇ ਲਈ ਰੋਈ ਨਾ ਹੁੰਦੀ ਤੂੰ ਵੀ ਮੇਰਾ ਕੋਈ ਨਾ ਹੁੰਦਾ ਮੈਂ ਵੀ ਤੇਰੀ ਕੋਈ ਨਾ ਹੁੰਦੀ ਜੇ ਮੈਂ ਤੇਰੀ ਹੋਈ ਨਾ ਹੁੰਦੀ ਤੇਰੇ ਲਈ ਰੋਈ ਨਾ ਹੁੰਦੀ ਤੂੰ ਵੀ ਮੇਰਾ ਕੋਈ ਨਾ ਹੁੰਦਾ ਮੈਂ ਵੀ ਤੇਰੀ ਕੋਈ ਨਾ ਹੁੰਦੀ ਥੈਂਕ ਯੂ ਸੋ ਮੈਮ ਥੈਂਕ ਯੂ ਸੋ ਮਚ ਜੀ ਔਰ ਦੋਸਤੋ ਜ਼ਿੰਦਗੀ ਜਿੰਦਾਬਾਦ ਨਾ ਘਰ ਬਹਿ ਕੇ ਤਾਨੇ ਦੇਣ ਨਾਲੋਂ ਕਿ ਸਿਨੇਮੇ 'ਚ ਕੋਈ ਚੰਗਾ ਨਹੀਂ ਹੁੰਦਾ ਫਿਲਮ ਆ ਕੇ ਵੇਖੋ ਤੁਹਾਨੂੰ ਸੱਚੀ ਪਤਾ ਲੱਗੂ ਯਾਰ ਵੀ ਸਿਨੇਮਾ ਅਸਲ 'ਚ ਕੀ ਹੁੰਦਾ ਫਿਲਮਾਂ ਕੀ ਹੁੰਦੀਆਂ ਨੇ ਸੋ ਮੈਮ ਥੈਂਕ ਯੂ ਸੋ ਮਚ ਜ਼ਿੰਦਗੀ ਜਿੰਦਾਬਾਦ ਥੈਂਕ ਯੂ ਮੈਮ ਥੈਂਕ ਯੂ